कल शांतमई प्रदर्शन करदियां दे किसानों के उत्ते केंद्र दियां सरकार दियां हदायतां दे उत्ते हरियाणे दे मुख्यमंत्री खट्टर ने अन्ना तशद्दुद कीता, पुलिस नूं दरिंदियां वांगू छुट्टी दित्ती आ। साडियां किसानां मजदूरां दे सिर पाटे, लत्तां बाहां टुटियां। शुरुआत तुसां कर दित्ती आ, असीं शांतमई बैठे सां, पर हुण संभालना मुश्किल हो जूगा, क्योंकि जो कुछ तुहां कल हंदिया हरियाणे दे किसानां नाल कीता वा, इहदा सेक पूरे देश दे विच पहुंचिया वा। अज पंजाब भर दे विच सारियां जथेबंदियां वल्लों रोड जाम करके पुतले फूके जा रहे आ। हरियाणा च किसानां ते होए लाठीचार्ज तो बाद पंजाब च वी किसानां ने चक्का जाम करन दा ऐलान कर दिता सी, जिसके तहत तरन तारण च किसान यूनियन वालों रोड जाम किया गया अते केंद्र सरकार खिलाफ नारेबाजी की गई। किसान मजदूर संघर्ष कमेटी पंजाब का संगठन सकत्र सुखविंदर सिंह सभरा नाल पूरी समुची टीम अज आ जिहड़ा पुतला फूकिया वा, यह दो घंटे का रोड जाम भी आदा भी सदा आया वा। यह पुतला इस करके फूकिया जा रहा भी कल शांतमई प्रदर्शन करदियां दे किसानां दे उत्ते केंद्र दियां सरकार दियां हदायतां दे उत्ते हरियाणे दे मुख्यमंत्री खट्टर ने अन्ना तशद्दुद कीता, पुलिस नूं दरिंदियां वांगू छुट्टी दित्ती आ। साडियां किसानां मजदूरां दे सिर पाटे, लत्तां बाहां टुटियां, सैकड़े किसान जख्मी होए आ। दसना चाहुंदे आ वी तुहानूं पता मोदी जी, अंदोलन जिहड़ा चलदे नूं 9 महीने तों उपर समां हो गया वा। अंदोलन पूरे भारत दा वा, भारत दे लोकां ने, दुकानदारां ने, किसानां ने, मजदूरां ने, वकीलां, मास्टरां, डाक्टरां ने, पत्रकार भाईचारे ने एक प्लेटफार्म ते इकट्ठे हो के अंदोलन नूं 47 तों बाद पहली बार इहो जिहा रूप दित्ता वी पूरा भारत एक जगह ते इकट्ठा वा। तुहानूं इह गल्लां हजम नहीं हो रहीआं, तुसीं लगातार जिहड़ा ओ हर कुछ प्राइवेट करन जा रहे जे, साडियां रेलां वेच लईआं, स्कूल, कॉलेज, लाल किला, एयरपोर्ट, BSNL कुछ भी नहीं तुहां छड्डिआ। इको एक अन्न का भंडार सीगा जिहड़ा साडा, उत्ते अन्न वाले सैक्टर के उत्ते भी कब्जा कराउण दी तुसीं प्रोग्राम बना लिया। 2014 तुसीं सरकार आउण दे टाइम ते चोरी छिपे अडानिया के जिहड़े आ ओह गोदाम खड़े करवाते, सारे देश दे विच शैलो गोदाम खड़े होए आ। और गोदाम खड़े करन तो बाद दूसरी टर्म दे विच कारपोरेट जग दे नाल तुसीं भ्याली पा के बैठिया होया ने। दूसरी टर्म 2020 दे विच काले कानून लैके आंदे जिहदे ते साडियां जमीनां जाणियां, साडा अनाज जाऊगा, साडी खेती जाऊगी, इहदे नाल साडी नसल भी जाऊ, साडी फसल भी जाऊगी। किसान मजदूर दे जिहड़ा वा ਉਹ ਹੱਥੋਂ ਥਾਲੀ ਖੁੱਸਣ ਜਾ ਰਹੀ ਆ, ਦੁਕਾਨਦਾਰ ਦੇ ਹੱਥੋਂ ਰੋਟੀ ਵਾਲੀ ਥਾਲੀ ਖੁੱਸਣ ਜਾ ਰਹੀ ਆ। ਇਸ ਕਰਕੇ ਸ਼ਾਂਤਮਈ ਅੰਦੋਲਨ ਦੀ ਤੁਹਾਨੂੰ ਪੀੜ ਲੱਗੀ, ਤੁਸੀਂ ਆਪਣਾ ਤਸ਼ੱਦਦ ਜਾਰੀ ਕਰਦਿਆਂ ਹੋਇਆਂ ਸ਼ੁਰੂਆਤ ਤੁਸਾਂ ਕਰ ਦਿੱਤੀ ਆ। ਅਸੀਂ ਸ਼ਾਂਤਮਈ ਬੈਠੇ ਸਾਂ, ਪਰ ਹੁਣ ਸੰਭਾਲਣਾ ਮੁਸ਼ਕਲ ਹੋ ਜੂਗਾ, ਕਿਉਂਕਿ ਜੋ ਕੁਝ ਤੁਸੀਂ ਕੱਲ੍ਹ ਹੰਦਿਆ ਹਰਿਆਣੇ ਦੇ ਕਿਸਾਨਾਂ ਨਾਲ ਕੀਤਾ ਵਾ, ਇਹਦਾ ਸੇਕ ਪੂਰੇ ਦੇਸ਼ ਦੇ ਵਿੱਚ ਪਹੁੰਚਿਆ ਵਾ। ਅੱਜ ਪੰਜਾਬ ਭਰ ਦੇ ਵਿੱਚ ਸਾਰੀਆਂ ਜਥੇਬੰਦੀਆਂ ਵੱਲੋਂ ਰੋਡ ਜਾਮ ਕਰਕੇ ਪੁਤਲੇ ਫੂਕੇ ਜਾ ਰਹੇ ਆ। ਇਸੇ ਕੜੀ ਤਹਿਤ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਨੇ ਕੱਲ੍ਹ 27 ਤਰੀਕ ਤੋਂ ਹੀ ਪੁਤਲੇ ਫੂਕਣੇ ਸ਼ੁਰੂ ਕੀਤੇ ਸੀ, ਅਤੇ ਅੱਜ ਵੀ ਅਸੀਂ ਅਨੇਕਾਂ ਜਗ੍ਹਾ ਦੇ ਉੱਤੇ 2 ਘੰਟੇ ਦੇ ਚੱਕੇ ਜਾਮ ਦੇ ਵਿੱਚ ਹਿੱਸਾ ਲੈਂਦੇ ਹਾਂ। ਪੁਤਲਾ ਅਸੀਂ ਫੂਕਤਾ ਵਾ, ਦੱਸਣਾ ਚਾਹੁੰਦੇ ਹਾਂ ਵੀ ਕੰਨ 'ਤੇ ਲਿਖਿਆ ਪੜ੍ਹ ਲਓ, ਕੋਈ ਵੀ ਦੁਨੀਆ ਦੀ ਤਾਕਤ ਭਾਰਤ ਨੂੰ ਦੋ ਨਹੀਂ ਕਰ ਸਕਦੀ, ਭਾਰਤ ਨੂੰ ਤੋੜ ਨਹੀਂ ਸਕਦੀ। ਹਰ ਹਾਲ ਦੇ ਵਿੱਚ ਭਾਰਤ ਦੇ ਲੋਕਾਂ ਨੇ ਜਿੱਤਣਾ ਵਾ, ਔਰ ਖੇਤੀ ਕਾਨੂੰਨ ਰੱਦ ਹੋ ਕੇ ਰਹਿਣਗੇ। BJP ਦਾ ਘਰਾਓ ਹੁੰਦਾ ਰਹੇਗਾ ਕਿ ਜਾਂ ਇਹਨਾਂ ਨੂੰ? ਵੇਖੋ ਜੀ, BJP ਦਾ ਨਾਂ ਹੀ ਇਹੋ ਜਿਹਾ, ਕਿਉਂਕਿ ਅੱਗੇ ਉਹਦੇ ਬੱਬਾ ਲੱਗਦਾ ਵਾ। ਜੋ ਬੀਜਿਆ ਉਹਨਾਂ ਨੇ ਉਹ ਵੱਢਣਾ ਪੈਣਾ ਉਹਨਾਂ ਨੂੰ, ਕਿਉਂਕਿ ਜਿਸ ਤਰ੍ਹਾਂ ਦਾ ਬੀਜ ਉਹ ਬੀਜ ਰਹੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ BJP ਆਗੂਆਂ ਦਾ ਘਰਾਂ ਤੋਂ ਨਿਕਲਣਾ ਮੁਸ਼ਕਲ ਕਰ ਦਿਆਂਗੇ। ਅਸੀਂ ਕਹਿੰਦੇ ਹਾਂ ਜੇ ਕਿਤੇ ਹਿੰਮਤ ਹੈ ਆ, ਤਾਂ ਇੱਕ ਵਾਰ ਲਲਕਾਰ ਕੇ
ਘਰਾਂ ਤੋਂ ਬਾਹਰ ਨਿਕਲਣ, ਸਾਡੇ ਪਿੰਡੇ ਆਉਣਗੇ, ਸਾਡੇ ਸਿਰ ਆਉਣਗੇ, ਅਸੀਂ ਸਿਰ ਕਰਕੇ ਡਾਂਗਾ ਖਾਵਾਂਗੇ, ਪਿੰਡਿਆਂ 'ਤੇ ਤਸ਼ੱਦਦ ਚੱਲਾਂਗੇ। ਇਹ ਆਪਣੀਆਂ ਸਾਰੀਆਂ ਫੋਰਸਾਂ ਦਾ ਬਲ ਪ੍ਰਯੋਗ ਕਰ ਲੈਣ, ਲਾਠੀਆਂ ਗੋਲੀਆਂ ਅਥਰੂ ਗੈਸ ਜੋ ਕੁਝ ਅਸੀਂ ਕਹਿੰਦੇ ਹਾਂ, ਜੇ ਕਿਤੇ ਹਿੰਮਤ ਹੈ ਤਾਂ ਬੰਬ ਸੁੱਟ ਕੇ ਸਾਨੂੰ ਮਾਰ ਕੇ ਵੇਖ ਲੈਣ। ਇਹ ਭਾਰਤ ਦੇ ਲੋਕ ਮਰਨ ਤੋਂ ਨਹੀਂ ਡਰਦੇ, ਕਿਉਂਕਿ ਇਹਨਾਂ ਨੇ 800 ਸਾਲ ਦੀ ਗੁਲਾਮੀ ਮੁਗਲਾਂ ਦੀ ਲਾਈ ਆ, 200 ਸਾਲ ਦੀ ਅੰਗਰੇਜ਼ਾਂ ਦੀ ਲਾਈ ਆ। ਦੁਬਾਰਾ ਜਿਹੜੇ ਸੁਪਨੇ ਮੋਦੀ ਨੇ ਫਿਰ ਵੇਖੇ ਆ ਕਾਰਪੋਰੇਟ ਰੇਟ ਜਗਤ ਨੂੰ ਸਥਾਪਿਤ ਕਰਨ ਦੇ, ਇਹ ਸੁਪਨੇ ਹੀ ਰਹਿਣਗੇ, ਕਿਤੇ ਵੀ ਭਾਰਤ ਨੂੰ ਗੁਲਾਮ ਨਹੀਂ ਕਰ ਸਕਣਗੇ। ਭਾਰਤ ਦੀ ਖੇਤੀ ਮੰਡੀ ਕਿਤੇ ਨਹੀਂ ਜਾਊਗੀ, ਭਾਈਚਾਰਿਆਂ ਦੀ ਸਾਂਝ ਕਿਤੇ ਨਹੀਂ ਟੁੱਟੂਗੀ। ਸਲਵਿੰਦਰ ਸਿੰਘ ਜੀ ਵਾਲਾ ਜੀ, ਜੋ ਅੱਜ ਤੁਸੀਂ ਪੁਤਲਾ ਫੂਕ ਰਹੇ ਜੋ ਕੀ ਕਹਿਣਾ ਚਾਹੁੰਦੇ? ਇਹਦੇ ਵਿੱਚ ਜਿਹੜੀ ਸਾਡੀ ਮੋਦੀ ਸਰਕਾਰ ਕਾਲੇ ਖੇਤੀ ਕਾਲੇ ਕਾਨੂੰਨ ਲੈ ਕੇ ਆਈ, ਉਹਦੇ ਵਿਰੋਧ ਦੇ ਵਿੱਚ ਜੋ ਪਿਛਲੇ ਲਗਭਗ 9 ਮਹੀਨੇ ਹੋ ਗਏ, 10ਵਾਂ ਮਹੀਨਾ ਹੋ ਗਿਆ ਅੰਦੋਲਨ ਚੱਲਦੇ ਦਿੱਲੀ ਵਿੱਚ, ਸਰਕਾਰ ਜਿਹੜੀ ਆ ਟਸ ਤੋਂ ਮਸ ਨਹੀਂ, ਕੋਈ ਸਰਕਾਰ ਜਿਹੜੀ ਸੁਣਵਾਈ ਨਹੀਂ ਕਰ ਰਹੀ। ਖੱਟੜ ਸਰਕਾਰ ਜਿਹੜੀ ਆ, ਉਹਨਾਂ ਨੇ ਜੋ ਕੱਲ੍ਹ ਕਿਸਾਨਾਂ 'ਤੇ ਲਾਠੀਚਾਰਜ ਕੀਤਾ, ਉਹਦੀ ਅਸੀਂ ਪਰਜ਼ੋਰ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਅਸੀਂ ਪਿੰਡਾਂ ਦੇ ਵਿੱਚ ਬਿਲਕੁਲ ਬਾਈਕਾਟ ਕਰਦੇ ਹਾਂ। ਜਿੰਨਾ ਚਿਰ ਖੇਤੀ ਨੂੰ ਰੱਦ ਨਹੀਂ ਕਰਦੇ, ਉਹਨਾਂ ਚਿਰ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ। ਸਰ, ਬੀਜੇਪੀ ਨੂੰ ਨਹੀਂ ਵੜਨ ਦਿੱਤਾ ਜਾਊਗਾ ਜਾਂ ਦੂਸਰੀ ਜਿਹੜੀ ਹੈਗੀਆਂ ਪਾਰਟੀਆਂ ਨੂੰ? ਜਿਹੜੀਆਂ ਦੂਸਰੀਆਂ ਪਾਰਟੀਆਂ ਉਹ ਵੀ ਇਹਨਾਂ ਦੇ ਸਹਿਯੋਗੀ ਨੇ, ਉਹ ਵੀ ਨਾਲ ਹੀ ਭਾਈਵਾਲ ਨੇ, ਅਸੀਂ ਉਹਨਾਂ ਦਾ ਵੀ ਜਿਹੜਾ ਨਾਲ ਬਾਈਕਾਟ ਰੱਖਾਂਗੇ, ਕਿਉਂਕਿ ਉਹਨਾਂ ਨੇ ਵੀ ਨਾਲ ਜਿਹੜਾ ਇਹਨਾਂ ਦਾ ਖੇਤੀ ਕਾਨੂੰਨ ਆਪਣਾ ਪ੍ਰਦੂਸ਼ਣ ਦਾ ਜਿਹੜਾ ਹੈਗਾ ਵਾ ਕਾਨੂੰਨ ਬਣਾਇਆ, 1 ਕਰੋੜ ਰੁਪਇਆ ਜੁਰਮਾਨਾ ਅਤੇ 5 ਸਾਲ ਸਜ਼ਾ, ਅਤੇ ਦੂਸਰਾ ਇਹ ਜਿਹੜੇ ਇਹਨਾਂ ਦਾ ਨਾਲ ਹੀ ਅਸੀਂ ਬਾਈਕਾਟ ਰੱਖਾਂਗੇ। ਕਿਸਾਨਾਂ ਦਾ ਕਹਿਣਾ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਕਰਕੇ ਸਰਕਾਰ ਕਿਸਾਨਾਂ ਨੂੰ ਭੜਕਾਉਣਾ ਚਾਹੁੰਦੀ ਹੈ ਤਾਂ ਜੋ ਅੰਦੋਲਨ ਨੂੰ ਖਰਾਬ ਕੀਤਾ ਜਾ ਸਕੇ, ਪਰ ਅਸੀਂ ਡਰਨ ਵਾਲੇ ਨਹੀਂ ਹਾਂ। ਤਰਨ ਤਾਰਨ ਤੋਂ ਵਿਜੇ ਕੁਮਾਰ ਦੀ ਰਿਪੋਰਟ, D5 ਚੈਨਲ ਪੰਜਾਬੀ। D5 चैनल पंजाबी, हुणे सब्सक्राइब करो, बैल आइकन ते क्लिक करो। बाणी गुरु गुरु है बाणी, विच बाणी अमृत सारे। ज्ञानी साहब सिंह जी शाहबाद मारकंडा वाले नाल करो सिद्धी गलबात, ते जानो गुरबाणी दे अर्थ। रोजाना पाठ करन वाले ए प्रोग्राम जरूर देखण ते गुरु साहब दीआं असीसां दे पात्र बणन। देखणा ना भुलना साडा खास प्रोग्राम गुरबाणी ज्ञान, ऐतवार सवेरे 7 ਤੋਂ 8 ਵਜੇ ਤੱਕ D5 ਚੈਨਲ ਪੰਜਾਬੀ 'ਤੇ।